सत श्री अकाल दोस्तों, तुसीं वेख रहे हो डोरस्टैप एजुकेशन पॉइंट। उम्मीद है तुसीं सारे वधिया होवोगे। सो दोस्तों, अज दी वीडियो च आपां गल करांगे पंजाबी यूनिवर्सिटी पटियाला के जिन्ने भी विद्यार्थी सीगे जिन्हां दे एग्जाम आ गए सीगे जी। तुहानूं सारिआं नूं पता होएगा भी जिहड़े तुहाडे एडमिट कार्ड सीगे ते जिहड़ी डेट शीट है भी वो अपलोड कर दित्ती गई सी। सो अज दी वीडियो च आपां गल की करन जा रहे हां। सो दोस्तों, मैं तुहानूं सारियां ही गल्लां एक्सप्लेन करूंगा भी जिवें कि ਜਿਹੜਾ ਤੁਹਾਡਾ ਕੁਐਸਚਨ ਪੇਪਰ ਹੋਏਗਾ ਜਿਨ੍ਹਾਂ ਵਿਦਿਆਰਥੀਆਂ ਦੇ ਦਸੰਬਰ ਮਹੀਨੇ ਦੇ ਵਿੱਚ ਪੇਪਰ ਨੇ, ਜਿਵੇਂ ਕਿ ਤੁਸੀਂ ਜਾਣਦੇ ਹੋਵੋਗੇ ਵੀ 15 ਦਸੰਬਰ ਤੋਂ ਜਿਹੜੇ ਤੁਹਾਡੇ ਐਗਜ਼ਾਮ ਹੋਣੇ ਸੀਗੇ ਵੀ ਜਿਹੜੇ ਤੁਹਾਡੇ ਕੁਐਸਚਨ ਪੇਪਰ ਹੋਣਗੇ ਤੁਸੀਂ ਉਹਨਾਂ ਨੂੰ ਡਾਊਨਲੋਡ ਕਿਵੇਂ ਕਰ ਸਕਦੇ ਹੋ ਤੇ ਤੁਹਾਨੂੰ ਕਿੰਨਾ ਟਾਈਮ ਦਿੱਤਾ ਜਾਏਗਾ। ਦੂਜਾ ਆਪਣਾ ਕੁਐਸਚਨ ਇਹ ਹੈ ਵੀ ਤੁਹਾਨੂੰ ਵੀ ਜਿਹੜਾ ਕੁਐਸਚਨ ਪੇਪਰ ਤੁਸੀਂ ਸੋਲਵ ਕਰਨਾ ਹੋਵੇਗਾ ਆਨਸਰ ਸ਼ੀਟਾਂ ਤੇ ਵੀ ਤੁਹਾਨੂੰ ਟਾਈਮ ਕਿੰਨਾ ਦਿੱਤਾ ਜਾਏਗਾ ਤੇ ਤੁਸੀਂ ਇੱਥੇ ਕਿੰਨੇ ਕੁਐਸਚਨ ਅਟੈਂਪਟ ਕਰਨੇ ਨੇ ਤੇ ਤੁਹਾਡੀ ਜਿਹੜੀ ਆਨਸਰ शीट होएगी वो किहो जी विखदी होएगी तो वह कह सकते हैं भी जिहड़ा भी पैटर्न है वो किहो जिहा होएगा ते जिहड़ी भी तुसी PDF है भी वो तुसी किहड़ी ऐप तो बना सकते हो, किवें भेज सकते हो उन्हां नूं ते जिहड़े सिग्नेचर होणगे जिवें कि जिहड़ी तुहाडी आंसर शीट होएगी भी उहदे ते फस्ट पेज ये होएगा भी तुहाडा नाम की है, सबजैक्ट किहड़ा सी ते डेट किन्नी है जी अज भी ये सारियां जिहड़ियां गल्लां होणगीआं ते उत्ते तुहाडे सिग्नेचर भी होणगे। ਜਿਹੜੇ ਸਿਗਨੇਚਰ ਹੋਣਗੇ ਵੀ ਉਹ ਤੁਸੀਂ ਕਿਵੇਂ ਕਰਨੇ ਨੇ, ਪੰਜਾਬੀ 'ਚ ਕਰਨੇ ਨੇ ਜਾਂ ਫਿਰ ਇੰਗਲਿਸ਼ 'ਚ ਕਰਨੇ ਨੇ। ਇਹ ਮੈਨੂੰ ਕੁਐਸਚਨ ਆਇਆ ਸੀ, ਫਿਰ ਮੈਂ ਕਿਹਾ ਵੀ ਤੁਹਾਨੂੰ ਮੈਂ ਦੱਸ ਹੀ ਦੇਵਾਂ। ਤੇ ਜਿਹੜੀ ਵੀ PDF ਹੋਏਗੀ ਤੁਸੀਂ ਉਹ ਕਿਵੇਂ ਬਣਾ ਕੇ ਉਹਨਾਂ ਨੂੰ ਭੇਜ ਸਕਦੇ ਹੋ ਤੇ ਬਾਅਦ ਵਿੱਚ ਵੀ ਜਿਹੜੀ PDF ਸੈਂਡ ਹੋਈ ਹੈ ਜਾਂ ਨਹੀਂ ਹੋਈ ਇਹ ਤੁਸੀਂ ਕਿਵੇਂ ਚੈੱਕ ਕਰੋਗੇ, ਕਿਉਂਕਿ ਤੁਸੀਂ ਤਾਂ ਇੱਕ ਵਾਰ ਉਹਨਾਂ ਨੂੰ PDF ਭੇਜਤੀ ਬਟ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਜਿਹੜੀ ਤੁਸੀਂ PDF ਬਣਾਈ ਸੀਗੀ ਵੀ ਉਹਨਾਂ ਨੂੰ ਉਹ ਪਹੁੰਚੀ ਵੀ ਹੈ ਜਾਂ ਨਹੀਂ ਪਹੁੰਚੀ ਹੈ। ਤੇ ਲਾਸਟ ਦੇ ਵਿੱਚ ਜਿਹੜਾ ਵੀ ਤੁਹਾਡਾ ਪੇਪਰ ਹੋਏਗਾ ਤੇ ਲਾਸਟ ਦੇ ਵਿੱਚ ਤੁਸੀਂ ਇਹ ਲਿਖਣਾ ਹੈ ਕਿ ਇਹ ਜਿਹੜਾ ਪੇਪਰ ਹੈ ਉਹ ਮੇਰੇ ਦੁਆਰਾ ਲਿਖਿਤ ਹੈ ਤੇ ਲਾਸਟ ਦੇ ਵਿੱਚ ਆਪਦੇ ਤੁਸੀਂ ਸਿਗਨੇਚਰ ਕਰਨੇ ਨੇ। ਉਹ ਜਿਹੜੇ ਜਿਵੇਂ ਤੁਸੀਂ ਆਮ ਤੌਰ ਤੇ ਸਾਈਨ ਜਿਹੜੇ ਕਰਦੇ ਹੋ ਵੀ ਤੁਸੀਂ ਐਵੇਂ ਹੀ ਸਾਈਨ ਕਰਨੇ ਆ। ਵੈਸੇ ਤਾਂ ਉਹ ਡਿਕਲੇਰੇਸ਼ਨ ਭਾਵੇਂ ਤੁਸੀਂ ਪੰਜਾਬੀ ਦੇ ਵਿੱਚ ਲਿਖ ਲਓ ਜਾਂ ਫਿਰ ਇੰਗਲਿਸ਼ 'ਚ ਲਿਖ ਲਓ, ਉਹਦਾ ਕੋਈ ਚੱਕਰ ਨਹੀਂ। ਸੋ ਇਹਨਾਂ ਸਾਰੀਆਂ ਹੀ ਗੱਲਾਂ ਨੂੰ ਆਪਾਂ ਡਿਸਕਸ ਕਰਾਂਗੇ। ਸੋ ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਨੂੰ ਲੈ ਚੱਲਦਾ ਵੀ ਕੁਐਸਚਨ ਪੇਪਰ ਤੇ ਮੈਂ ਇੱਕ ਤੁਹਾਨੂੰ 35 ਨੰਬਰ ਵਾਲਾ ਕੁਐਸਚਨ ਮੈਂ ਵਿਖਾਊਂਗਾ। ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਵੀ ਜਿਹੜਾ ਕੁਐਸਚਨ ਪੇਪਰ ਹੁੰਦਾ ਇੱਕ ਤਾਂ ਹੁੰਦਾ 35 ਨੰਬਰਾਂ ਵਾਲਾ ਤੇ ਦੂਜਾ ਹੁੰਦਾ 70 ਨੰਬਰਾਂ ਵਾਲਾ। ਸੋ ਸਾਰਿਆਂ ਨਾਲੋਂ ਪਹਿਲਾਂ ਮੈਂ ਇੱਕ ਤੁਹਾਨੂੰ ਨਾ 35 ਨੰਬਰਾਂ ਵਾਲਾ ਵਿਖਾਊਂਗਾ ਤੇ 35 ਨੰਬਰਾਂ ਤੋਂ ਤੁਸੀਂ ਜਿਹੜਾ ਵੀ ਹੈ ਵੀ 70 ਨੰਬਰਾਂ ਵਾਲਾ ਜਿਹੜਾ ਪੇਪਰ ਹੈ ਵੀ ਤੁਸੀਂ ਉਹਦਾ ਅੰਦਾਜ਼ਾ ਲਗਾ ਸਕਦੇ ਹੋ। ਜਿਵੇਂ ਕਿ ਆ ਤੁਸੀਂ ਵੇਖ ਸਕਦੇ ਹੋ ਇੱਕ ਪੇਪਰ ਹੈ ਜੀ, ਇਹ ਵੈਸਾ ਤਾਂ ਇਹ 4th ਸਮੈਸਟਰ ਦਾ ਪੇਪਰ ਹੈ, ਬਸ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਵੀ ਇਹ ਇਕੱਲੇ ਇੱਕ ਡੈਮੋ ਵੀਡੀਓ ਹੈ ਜਿੱਥੇ ਆਪਾਂ ਗੱਲ ਕਰਾਂਗੇ ਵੀ ਕਿ ਜਿਹੜਾ ਤੁਹਾਡਾ ਪੇਪਰ ਹੈ ਇਹਨੂੰ ਤੁਸੀਂ ਸੋਲਵ ਕਰਕੇ ਉਹਨਾਂ ਨੂੰ ਸੈਂਡ ਕਿਵੇਂ ਕਰਨਾ ਹੈ। ਜਿਵੇਂ ਕਿ ਇੱਥੇ ਤੁਸੀਂ ਵੇਖ ਸਕਦੇ ਹੋ ਵੀ ਸੈਕਸ਼ਨ A ਦੇ ਵਿੱਚ 2 ਕੁਐਸਚਨ ਨੇ, ਸੈਕਸ਼ਨ B ਦੇ ਵਿੱਚ 2 ਕੁਐਸਚਨ ਨੇ ਤੇ ਸੈਕਸ਼ਨ C ਦੇ ਵਿੱਚ ਵੀ 5 ਕੁਐਸਚਨ ਤੁਹਾਨੂੰ ਵਿਖ ਰਹੇ ਹੋਣੇ ਆ ਤੇ ਉਹਨਾਂ ਦੀ ਜਿਹੜੀਆਂ ਇੰਸਟਰਕਸ਼ਨ ਹੈਗੀਆਂ ਵੀ ਉਹਨਾਂ ਦੇ ਮੁਤਾਬਿਕ ਵੀ ਤੁਸੀਂ 50% ਕੁਐਸਚਨ ਪੇਪਰ ਕਰਨਾ। ਸੋ 50% ਕਹਿਣ ਦਾ ਭਾਵ ਜਿਵੇਂ ਕਿ ਇੱਥੇ ਕਿੰਨੇ ਕੁਐਸਚਨ ਬਣ ਗਏ ਟੋਟਲ ਵੀ 1 2 3 4 ਤੇ ਇਹ ਬਣ ਗਏ 5। ਸੋ 5 ਦਾ ਕਹਿ ਸਕਦੇ ਆ ਵੀ 5 ਦੇ ਵਿੱਚੋਂ ਤੁਸੀਂ ਸਿਰਫ 2 ਕੁਐਸਚਨ ਕਰਨੇ ਨੇ। ਸੋ ਆ ਵੇਖ ਸਕਦੇ ਹੋ ਜਿਵੇਂ ਯਾਦ ਆ ਤੁਸੀਂ ਸੈਕਸ਼ਨ A ਦੇ ਵਿੱਚੋਂ ਦੋਵੇਂ ਕਰ ਦੋ ਜਾਂ ਫਿਰ ਸੈਕਸ਼ਨ B ਦੇ ਵਿੱਚ ਦੋਵੇਂ ਕਰ ਦੋ ਤੇ ਜੇ ਤਾਂ ਤੁਸੀਂ ਸੈਕਸ਼ਨ C ਦਾ ਕੋਈ ਕੁਐਸਚਨ ਕੀਤਾ ਤਾਂ ਇਹਨੂੰ ਕੁਐਸਚਨ ਇੱਕ ਹੀ ਮੰਨਿਆ ਜਾਣਾ। ਠੀਕ ਹੈ ਦੋਸਤੋ, ਤੁਸੀਂ ਸਮਝ ਗਏ ਹੋਣੇ ਆ। ਜਾਂ ਫਿਰ ਤੁਸੀਂ ਸੈਕਸ਼ਨ A ਦਾ ਇੱਕ ਕਰ ਦੋ ਜਾਂ ਫਿਰ ਸੈਕਸ਼ਨ B ਦਾ ਇੱਕ ਕਰ ਦੋ ਜਾਂ ਫਿਰ ਤੁਸੀਂ ਤੁਹਾਨੂੰ ਜਿਹੜਾ ਵੀ ਦਿਲ ਕਰੇ ਸੈਕਸ਼ਨ A B C ਦੇ ਵਿੱਚੋਂ ਵੀ ਜਿਹੜੇ ਵੀ 2 ਕੁਐਸਚਨ ਤੁਸੀਂ ਕਰਨਾ ਚਾਹੋ ਤੁਸੀਂ ਕਰ ਸਕਦੇ ਹੋ। ਬਾਕੀ ਦੋਸਤੋ ਜੇ ਕੋਈ ਪ੍ਰਾਈਵੇਟ ਸਟੂਡੈਂਟ ਹੋਵੇਗਾ ਉਹਦੇ ਇੱਥੇ ਹੋਣਗੇ 50 ਮਾਰਕਸ ਵੀ ਉਹਨੇ ਘਬਰਾਉਣਾ ਨਹੀਂ ਹੈਗਾ ਕਿ ਹਾਂ ਵੀ ਇੱਥੇ ਦਾ 35 ਮਾਰਕਸ ਦਾ ਪੇਪਰ ਮੈਂ ਦੱਸ ਰਿਹਾ ਤੇ ਉੱਥੇ 50 ਮਾਰਕਸ ਦਾ ਸਰ ਉੱਥੇ ਫਿਰ ਕੋਈ ਕਨਫਿਊਜ਼ਨ ਹੋ ਸਕਦੀ ਆ। ਬਿਲਕੁਲ ਨਹੀਂ ਹੋਣੀ ਕਨਫਿਊਜ਼ਨ, ਕਿਉਂਕਿ ਜਿਹੜਾ ਪੇਪਰ ਹੋਏਗਾ ਉਹ ਤਾਂ ਤੁਹਾਡਾ ਸੇਮ ਹੀ ਹੈ ਨਾ, ਜਿਹੜਾ ਵੀ ਪੈਟਰਨ ਹੋਏਗਾ ਉਹ ਤੁਹਾਡਾ ਸੇਮ ਹੀ ਹੋਏਗਾ ਕਿਉਂਕਿ ਜਿਹੜੇ ਇਹ ਕੁਐਸਚਨ ਹੋਣਗੇ ਵੀ ਉਹ 50% ਕਹਿਣ ਦਾ ਭਾਵ ਵੀ ਜਿਹੜੇ 50 ਨੰਬਰ ਹੋਣਗੇ ਉਹਦੇ ਵਿੱਚ ਕਨਵਰਟ ਹੋ ਜਾਣਗੇ। ਸੋ ਇਸੇ ਤਰ੍ਹਾਂ ਹੀ ਜਿਹੜਾ 70 ਮਾਰਕਸ ਜਾਂ ਫਿਰ 100 ਮਾਰਕਸ ਦਾ ਜਿਹੜਾ ਪੇਪਰ ਹੋਏਗਾ ਵੀ ਉਹਦੇ ਵਿੱਚ ਕਿੰਨੇ ਟੋਟਲ ਕੁਐਸਚਨ ਹੋਣਗੇ, ਉਹਦੇ ਵਿੱਚ ਤੁਹਾਡੇ ਕੁਐਸਚਨ ਹੋਣਗੇ ਕਿਉਂਕਿ ਸੈਕਸ਼ਨ A ਦੇ ਵਿੱਚ 4 ਹੋਣਗੇ, ਸੈਕਸ਼ਨ B ਦੇ ਵਿੱਚ 4 ਹੋਣਗੇ ਤੇ ਸੈਕਸ਼ਨ ਜਿਹੜਾ C ਹੋਏਗਾ ਉਹਦੇ ਵਿੱਚ ਤੁਹਾਡੇ 10 ਕੁਐਸਚਨ ਹੋਣਗੇ। ਸੋ ਕੁੱਲ ਮਿਲਾ ਕੇ ਤੁਸੀਂ ਉਹਦੇ ਵਿੱਚ ਵੀ 4 ਕੁਐਸਚਨ ਹੀ ਕਰਨੇ ਨੇ। ਸੋ ਇਹ ਗੱਲ ਤਾਂ ਤੁਸੀਂ ਸਮਝ ਗਏ ਹੋਣੇ। ਬਾਕੀ ਫਿਰ ਵੀ ਤੁਹਾਨੂੰ ਕੋਈ ਗੱਲ ਨਾ ਸਮਝ ਲੱਗੀ ਹੋਈ ਤੁਸੀਂ ਮੈਨੂੰ ਕਮੈਂਟ ਕਰ ਦਿਓ। ਹੁਣ ਮੈਂ ਤੁਹਾਨੂੰ ਲੈ ਚੱਲਦਾ ਜੀ ਜਿਹੜੇ ਤੁਹਾਡੀ ਆਨਸਰ ਸ਼ੀਟ ਹੋਏਗੀ ਉਹ ਕਿਹੋ ਜਿਹੀ ਵਿਖਦੀ ਹੋਏਗੀ। ਸੋ ਆ ਮੈਂ ਵਿਖਾ ਦਿੰਦਾ ਜੀ ਤੁਹਾਨੂੰ, ਜਿਵੇਂ ਕਿ ਇੱਥੇ ਲਿਖੀ ਹੋਈ ਆ ਕਲਾਸ ਤੋਂ ਬਾਅਦ ਜਿਹੜਾ ਤੁਹਾਡਾ ਰੋਲ ਨੰਬਰ ਹੈ ਸ਼ਬਦਾਂ ਦੇ ਵਿੱਚ ਤੁਸੀਂ ਸਮਝ ਰਹੇ ਹੋ ਨਾ ਵਰਡਸ ਦੇ ਵਿੱਚ ਤੇ ਅੱਖਰਾਂ ਦੇ ਵਿੱਚ, ਜਿਵੇਂ ਕਿ 0 1 2 3 4 ਇੱਥੇ ਤੁਸੀਂ ਕੀ ਲਿਖੋਗੇ, ਇੱਥੇ ਤੁਸੀਂ ਸ਼ਬਦਾਂ ਦੇ ਵਿੱਚ ਲਿਖੋਗੇ ZERO ਜਿਵੇਂ ਵੀ ਤੁਸੀਂ ਤੁਹਾਡਾ ਦਿਲ ਕਰੇ ਪੰਜਾਬੀ 'ਚ ਇੰਗਲਿਸ਼ 'ਚ। ਠੀਕ ਹੈ ਦੋਸਤੋ, ਜਿਵੇਂ ਕਿ ਇੱਥੇ ਆ ਗਿਆ ਜੀ ਪੇਪਰ ਆਪਸ਼ਨ, ਇੱਥੇ ਮੀਡੀਅਮ ਆ ਗਿਆ, ਇੱਥੇ ਵਿਸ਼ਾ ਆ ਗਿਆ ਜੀ, ਇੱਥੇ ਡੇਟ ਕਿੰਨੀ ਹੈ ਜੀ ਤੇ ਵਰਤੇ ਗਏ ਕੁੱਲ ਪੰਨੇ। ਤੇ ਮੈਂ ਇੱਕ ਹੋਰ ਗੱਲ ਦੱਸ ਦਿਆਂ ਜੀ ਵੀ ਤੁਸੀਂ ਪੰਨੇ ਕਿੰਨੇ ਵਰਤ ਸਕਦੇ ਹੋ। ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਜਿਵੇਂ ਕਿ ਜੇ ਤਾਂ ਤੁਹਾਡਾ ਪੇਪਰ ਹੈਗਾ 35 ਮਾਰਕਸ ਵਾਲਾ, ਜਿਵੇਂ ਕਿ ਹੁਣ ਆਪਾਂ ਇੱਕ ਡਿਸਕਸ ਕਰਕੇ ਆਏ ਸੀਗੇ ਪੇਪਰ, ਜੇ ਤਾਂ ਹੈ 35 ਮਾਰਕਸ ਵਾਲਾ ਤਾਂ ਤੁਸੀਂ ਵੀ 8 ਪੇਪਰ ਤੋਂ ਲੈ ਕੇ ਵੀ 8 ਆਨਸਰ ਸ਼ੀਟ ਤੋਂ ਲੈ ਕੇ ਵੀ ਤੁਸੀਂ ਜਿਹੜੇ ਵੀ 10 ਪੇਜ ਨੇ ਵੀ ਉਹ ਵਰਤ ਸਕਦੇ ਹੋ। ਤੇ ਬਾਕੀ ਜੇ ਮੰਨ ਕੇ ਚੱਲੋ ਵੀ ਤੁਹਾਡਾ ਪੇਪਰ ਹੈਗਾ 70 ਨੰਬਰਾਂ ਦਾ, ਠੀਕ ਹੈ ਦੋਸਤੋ, ਫਿਰ ਤੁਸੀਂ ਵੀ ਲਗਭਗ 16 ਤੋਂ ਲੈ ਕੇ 18 ਸ਼ੀਟਸ ਹੈ ਵੀ ਵੈਸੇ ਤਾਂ ਮੈਕਸਿਮਮ ਤੁਸੀਂ 16 ਹੀ ਵਰਤ ਸਕਦੇ ਹੋ ਤੇ ਬਾਕੀ ਵੈਸੇ ਤੁਸੀਂ ਆਪਦਾ ਵੇਖ ਲਿਓ ਵੀ 16 ਸ਼ੀਟਸ ਵੀ ਤੁਸੀਂ ਵਰਤ ਸਕਦੇ ਹੋ। ਤੇ ਇੱਥੇ ਤੁਸੀਂ ਵੀ ਵਿਦਿਆਰਥੀ ਦੇ ਦਸਤਖਤ
ਵੀ ਕਰਕੇ ਜਿਹੜੇ ਸਿਗਨੇਚਰ ਹੋਣਗੇ ਉਹ ਕਰਨ ਤੋਂ ਬਾਅਦ ਵੀ ਜਿਹੜਾ ਵੀ ਤੁਹਾਡਾ ਲਾਸਟ ਪੇਜ ਹੋਏਗਾ ਮੈਂ ਤੁਹਾਨੂੰ ਉਹ ਵੀ ਵਿਖਾ ਦਿੰਨਾ। ਵੈਸੇ ਤਾਂ ਇਹ ਜਿਹੜੀ PDF ਹੈ ਆਹ ਵਾਲੀ ਜਿਹੜੀ ਆਨਸਰ ਸ਼ੀਟ ਦੀ ਮੈਂ ਵੈਸੇ ਆਪਣੇ ਟੈਲੀਗ੍ਰਾਮ ਚੈਨਲ ਤੇ ਵੀ ਪਾਈ ਹੋਈ ਹੈ, ਤੁਸੀਂ ਸਰਚ ਕਰ ਸਕਦੇ ਹੋ ਡੋਰਸਟੈਪ ਐਜੂਕੇਸ਼ਨ ਪੁਆਇੰਟ ਤੇ ਤੁਸੀਂ ਜਿਹੜੀ ਵੀ ਆ PDF ਹੈ ਉੱਥੋਂ ਡਾਊਨਲੋਡ ਵੀ ਕਰ ਸਕਦੇ ਹੋ। ਬਾਕੀ ਇੱਥੇ ਤੁਸੀਂ ਪੜ੍ਹ ਸਕਦੇ ਹੋ ਵੀ ਹੇਠਾਂ ਆਪਣੀ ਲਿਖਾਈ ਚੋਂ ਲਿਖੋ ਕਿ ਇਹ ਪੇਪਰ ਮੇਰੇ ਦੁਆਰਾ ਵੀ ਲਿਖਤ ਹੈ, ਵੀ ਮੈਂ ਹੀ ਲਿਖਿਆ ਇਹ ਪੇਪਰ, ਵੀ ਕਿਸੇ ਹੋਰ ਨੇ ਨਹੀਂ ਲਿਖਿਆ। ਵੀ ਤੁਸੀਂ ਇੰਨੀ ਗੱਲ ਤਾਂ ਸਮਝ ਗਏ ਹੋਣੇ ਵੀ ਆਪਾਂ ਹੁਣ ਇੱਥੇ ਕਿੰਨੀਆਂ ਗੱਲਾਂ ਡਿਸਕਸ ਕਰ ਲਈਆਂ। ਹੁਣ ਮੈਂ ਤੁਹਾਨੂੰ ਲੈ ਚੱਲਦਾ ਵੀ ਜਿਹੜੀ ਵੀ PDF ਹੋਏਗੀ ਵੀ ਤੁਸੀਂ ਉਹਨੂੰ ਕਿਵੇਂ ਬਣਾ ਸਕਦੇ ਹੋ ਤੇ ਬਾਕੀ ਬਾਅਦ ਵਿੱਚ ਉਹਨੂੰ ਤੁਸੀਂ ਭੇਜ ਕਿਵੇਂ ਸਕਦੇ ਹੋ। ਠੀਕ ਹੈ ਦੋਸਤੋ, ਤੇ ਉੱਥੇ ਤੁਸੀਂ ਇਹ ਵੀ ਕਿਵੇਂ ਚੈੱਕ ਕਰਨਾ ਹੈ ਕਿ ਜਿਹੜੀ PDF ਹੈ ਉਹ ਸੈਂਡ ਹੋਈ ਜਾਂ ਨਹੀਂ ਹੋਈ। ਸੋ ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਮੋਬਾਈਲ ਤੇ, ਵੀ ਉੱਥੇ ਮੈਂ ਤੁਹਾਨੂੰ ਪਲੇ ਸਟੋਰ ਤੋਂ ਵੀ ਸਟੈਪ ਬਾय ਸਟੈਪ ਵੀ ਸ਼ੁਰੂ ਤੋਂ ਮੈਂ ਤੁਹਾਨੂੰ ਦੱਸੂਗਾ ਵੀ ਜਿਹੜਾ ਵੀ ਤੁਹਾਡਾ ਪੇਪਰ ਹੈ ਹੋਏਗਾ ਵੀ ਤੁਸੀਂ ਇਹਦੀ ਫੋਟੋ ਕਿਵੇਂ ਖਿੱਚਣੀ ਹੈ। ਵੀ ਚਲੋ ਆਪਾਂ ਚੱਲਦੇ ਹਾਂ ਹੁਣ ਆਪਣੇ ਫੋਨ ਤੇ। ਸੋ ਦੋਸਤੋ ਅਸੀਂ ਆ ਗਏ ਹਾਂ ਹੁਣ ਫੋਨ ਤੇ, ਤੁਹਾਨੂੰ ਮੈਂ ਫੋਨ ਤੇ ਵਿਖਾਉਣਾ ਵੀ ਤੁਸੀਂ ਫੋਨ ਤੇ ਜਾਣਾ ਕਿੱਥੇ ਆ। ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਪਦੇ ਫੋਨ ਚੋਂ ਵੀ ਪਲੇ ਸਟੋਰ ਇੱਕ ਐਪ ਹੁੰਦੀ ਹੈ ਵੀ ਤੁਸੀਂ ਉਹਨੂੰ ਓਪਨ ਕਰੋ। ਵੀ ਉੱਥੇ ਜਾ ਕੇ ਵੀ ਤੁਸੀਂ ਸਰਚ ਕਰਨਾ ਹੈ ਅਡੋਬ ਸਕੈਨਰ, ADOBE ਸਕੈਨਰ। ਤੁਸੀਂ ਸਕਰੀਨ ਤੇ ਵੇਖ ਸਕਦੇ ਹੋ ਵੀ ਅਡੋਬ ਸਕੈਨਰ ਮੈਂ ਕਿਵੇਂ ਸਰਚ ਕੀਤਾ, ਤੇ ਤੁਸੀਂ ਜਿਵੇਂ ਕਿ ਮੈਂ ਪਹਿਲਾਂ ਹੀ ਆਲਰੇਡੀ ਡਾਊਨਲੋਡ ਕੀਤਾ ਹੋਇਆ। ਇਹਨੂੰ ਓਪਨ ਕਰਨ ਤੋਂ ਬਾਅਦ ਵੀ ਇੱਥੇ ਕੁਝ ਫਾਰਮੈਲਿਟੀਜ਼ ਹੁੰਦੀਆਂ ਵੀ ਤੁਸੀਂ ਜਿਹੜੀ ਆਪਦੀ ਈਮੇਲ ID ਹੁੰਦੀ ਆ ਫੋਨ ਦੇ ਵਿੱਚ ਹੀ ਹੁੰਦੀ ਆ, ਵੀ ਤੁਸੀਂ ਉਹਨੂੰ ਕਰਨ ਤੋਂ ਬਾਅਦ ਵੀ ਤੁਸੀਂ ਕੀ ਕਰਨਾ ਹੈ ਵੀ ਉੱਥੇ ਇਹ ਆਪਣੇ ਆਪ ਹੀ ਆ ਸਕਰੀਨ ਖੁੱਲ ਜਾਏਗੀ। ਠੀਕ ਹੈ ਦੋਸਤੋ, ਵੀ ਇਹ ਸਕਰੀਨ ਤੋਂ ਬਾਅਦ ਵੀ ਤੁਸੀਂ ਕੀ ਕਰਨਾ ਹੈ ਵੀ ਤੁਸੀਂ ਉੱਥੇ ਕੁਝ ਟਾਈਮ ਲਈ ਜਿਹੜਾ ਆਪਦਾ ਕੈਮਰਾ ਹੈ ਵੀ ਉਹਨੂੰ ਸਟੇਬਲ ਕਰਕੇ ਰੱਖੋ। ਇਹ ਜਿਹੜਾ ਪੇਪਰ ਹੈ ਜੀ ਇਹ 9 ਪੇਪਰਾਂ ਦਾ ਕਹਿ ਸਕਦੇ ਆ ਵੀ 9 ਪੇਜ ਦਾ ਇਹ ਜਿਹੜਾ ਪੇਪਰ ਹੈ ਵੀ ਇਹਦੀ ਮੈਂ PDF ਬਣਾ ਕੇ ਵਿਖਾਊਂਗਾ ਤੁਹਾਨੂੰ। ਸੋ ਦੋਸਤੋ ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਇਹ ਫਸਟ ਪੇਜ ਸੀ ਵੀ ਮੈਂ ਇਹਦਾ ਕੀ ਕਰ ਲਿਆ ਜੀ, ਇਹਨੂੰ ਹੁਣ ਮੈਂ ਇਹਦੀ ਫੋਟੋ ਖਿੱਚ ਲਈ। ਹੁਣ ਦੂਜਾ ਪੇਜ ਆ ਗਿਆ ਜੀ, ਹੁਣ ਇਸ ਤੋਂ ਬਾਅਦ ਆਊਗਾ ਜੀ ਤੀਸਰਾ ਪੇਜ, ਉਸ ਤਰ੍ਹਾਂ ਹੀ ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ। ਤੇ ਮੈਂ ਤੁਹਾਨੂੰ ਸੈਂਡ ਵੀ ਕਰਕੇ ਵਿਖਾਊਂਗਾ ਵੀ ਜਿਹੜੀ ਇਹ ਫਾਈਲ ਹੈ ਵੀ ਤੁਸੀਂ ਇਹਨੂੰ ਸੈਂਡ ਕਿਵੇਂ ਕਰ ਸਕਦੇ ਹੋ, ਫਾਈਲ ਸੈਂਡ ਹੋਈ ਜਾਂ ਨਹੀਂ। ਮੈਂ ਇਹ ਵੀ ਤੁਹਾਨੂੰ ਵੀ ਚੰਗੀ ਤਰ੍ਹਾਂ ਸਾਰੀਆਂ ਹੀ ਗੱਲਾਂ ਨੂੰ ਵੀ ਐਕਸਪਲੇਨ ਕਰੂੰਗਾ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਵੀ ਸਕਰੀਨ ਤੇ। ਤੇ ਬਾਕੀ ਹੋਰ ਵੀ ਇੱਥੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਵੀ ਜਿਹੜੀ PDF ਤੁਸੀਂ ਇਹਨੂੰ ਕਰ ਰਹੇ ਹੋ ਵੀ ਇਹ ਨਾਲੇ ਸਟੇਬਲ ਕਰਕੇ ਵੀ ਚੰਗੀ ਤਰ੍ਹਾਂ ਇਹਦੀ ਫੋਟੋ ਖਿੱਚੋ ਵੀ ਜਿਹੜੀ ਵੀ ਫੋਟੋ ਹੋਏਗੀ ਵੀ ਜਿਹਨੂੰ ਤੁਸੀਂ ਭੇਜ ਰਹੇ ਹੋ ਆਪਦੇ ਟੀਚਰ ਨੂੰ ਵੀ ਜਦੋਂ ਚੈੱਕ ਕਰਨਗੇ ਤੇ ਉਹਨਾਂ ਨੂੰ ਚੈੱਕ ਕਰਨ ਲੱਗੇ ਵੀ ਕੋਈ ਸਮੱਸਿਆ ਨਾ ਆਵੇ। ਠੀਕ ਹੈ ਦੋਸਤੋ, ਵੀ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ ਵੀ ਆਪਾਂ ਵੀ ਜਿਹੜੀ ਫੋਟੋਜ਼ ਹੈ ਵੀ ਉਹਨਾਂ ਦੀ ਫੋਟੋ ਖਿੱਚ ਰਹੇ ਹਾਂ। ਸੋ ਇਸ ਤੋਂ ਬਾਅਦ ਇਹਨੂੰ ਆਪਾਂ PDF ਦੇ ਵਿੱਚ ਕਨਵਰਟ ਕਰ ਦਾਂਗੇ। ਸੋ ਅਡੋਬ ਸਕੈਨ ਹੈ ਵੀ ਨਾਲੇ ਤੁਸੀਂ ਇਹ ਵੀ ਧਿਆਨ ਰੱਖ ਲਿਓ ਵੀ ਜਿਹੜੀ ਵੀ ਇਹ ਫਾਈਲ ਹੋਏਗੀ ਵੀ ਇਹਦਾ ਆਪਾਂ ਕੀ ਕਰਨਾ ਹੈ ਵੀ ਇਹਦਾ ਜਿਹੜਾ ਨੇਮ ਹੈ ਵੀ ਤੁਸੀਂ ਨੇਮ ਕੀ ਕਰ ਸਕਦੇ ਹੋ ਵੀ ਇਹਦਾ ਜਿਹੜਾ ਨੇਮ ਚੇਂਜ ਕਰਨਾ ਤੁਸੀਂ ਵੀ ਆਪਦਾ ਰੋਲ ਨੰਬਰ ਰੱਖ ਦਿਓ। ਤੇ ਰੋਲ ਨੰਬਰ ਦੇ ਨਾਲ ਵੀ ਉਹ ਸਬਜੈਕਟ ਕਿਹੜਾ ਹੈ ਵੀ ਜਿਹੜਾ ਸਬਜੈਕਟ ਦਾ ਤੁਸੀਂ ਪੇਪਰ ਦਿੱਤਾ ਹੈ, ਅਟੈਂਪਟ ਕੀਤਾ, ਵੀ ਤੁਸੀਂ ਉਹ ਲਿਖ ਦਿਓ ਵੀ ਉਹ ਜਿਹੜਾ ਸਬਜੈਕਟ ਦਾ ਪੇਪਰ ਤੁਸੀਂ ਦੇ ਰਹੇ ਹੋ ਵੀ ਉਹ ਭਰਨ ਤੋਂ ਬਾਅਦ ਜਿਵੇਂ ਕਿ ਮੈਂ ਤੁਹਾਨੂੰ ਉਹ ਵੀ ਲਿਖ ਕੇ ਵਿਖਾਊਂਗਾ। ਜਿਵੇਂ ਕਿ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਇਫੈਕਟ ਵੇਖ ਲਓ ਵੀ ਮੈਂ ਕਿਹੜਾ ਇਫੈਕਟ ਯੂਜ਼ ਕੀਤਾ ਹੈ। ਤੇ ਇੱਕ ਤੁਹਾਨੂੰ 2 ਇੱਥੇ ਇਫੈਕਟ ਵੇਖਣ ਨੂੰ ਮਿਲ ਰਹੇ ਹੋਣਗੇ, ਬਟ ਤੁਸੀਂ ਜਿਹੜਾ ਲਾਈਟ ਵੇਟ ਵਾਲਾ ਹੈ ਜਿਹੜਾ ਇੱਥੇ ਵੀ ਆਟੋ ਲਾਈਟ ਵਾਲਾ ਜਿਹੜਾ ਇਫੈਕਟ ਹੈ ਵੀ ਤੁਸੀਂ ਉਹੀ ਯੂਜ਼ ਕਰਿਓ ਵੀ ਉਹੀ ਬੈਟਰ ਹੈ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੇਖ ਸਕਦੇ ਹੋ। ਬਾਕੀ ਇੱਥੇ ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਮੈਂ ਇੱਥੇ ਟਿਕ ਕਰ ਦਿੱਤਾ ਹੈ ਵੀ ਇਹ ਜਿਹੜਾ ਇਫੈਕਟ ਹੈ ਵੀ ਸਹੀ ਹੈ। ਤੇ ਬਾਕੀ ਅਡੋਬ ਇੱਥੇ ਜਿਹੜਾ ਵੀ PDF ਹੈ ਵੀ ਉਹਦਾ ਤੁਸੀਂ ਨਾਮ ਚੇਂਜ ਕਰ ਸਕਦੇ ਹੋ ਵੀ ਜਿਵੇਂ ਕਿ ਤੁਸੀਂ ਆਪਦਾ ਉੱਤੇ ਰੋਲ ਨੰਬਰ ਭਰ ਦਿਓ। ਜਿਵੇਂ ਮੈਂ ਤੁਸੀਂ ਵੇਖ ਸਕਦੇ ਹੋ ਵੀ ਮੈਂ ਇੱਥੇ ਆਪਦਾ ਜਿਹੜਾ ਰੋਲ ਨੰਬਰ ਹੈ ਵੀ ਉਹ ਫਿਲ ਕਰਤਾ। ਤੇ ਜਿਵੇਂ ਕਿ ਮੇਰਾ ਪੇਪਰ ਸੀਗਾ ਇਨਕਲੂਸਿਵ ਐਜੂਕੇਸ਼ਨ ਦਾ, ਵੀ ਇਨਕਲੂਸਿਵ ਐਜੂਕੇਸ਼ਨ ਦਾ ਮੈਂ ਸ਼ਾਰਟ ਫਾਰਮ ਭਰਤੀ ਵੀ INC। ਵੀ ਤੁਸੀਂ ਮੈਂ ਇਹ ਰੋਲ ਨੰਬਰ ਵੀ ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਮੇਰਾ ਰੋਲ ਨੰਬਰ ਹੈ ਤੇ ਬਾਕੀ ਜਿਹੜਾ ਸਬਜੈਕਟ ਹੈ ਵੀ ਉਹੀ ਮੈਂ PDF ਦਾ ਨਾਮ ਫਿਲ ਕਰ ਦਿੱਤਾ ਹੈ। ਸੋ ਜਿਵੇਂ ਕਿ ਇਹ PDF ਹੋ ਗਈ ਜੀ, ਇਹਨੂੰ ਹੁਣ ਮੈਂ ਸੇਵ ਕਰੂੰਗਾ। PDF ਸੇਵ ਕਰਨ ਤੋਂ ਬਾਅਦ ਦਾ ਆਪਾਂ ਕੀ ਕਰਨਾ ਮੈਂ ਇਹ ਵੀ ਤੁਹਾਨੂੰ ਦੱਸੂਗਾ। ਸੋ ਦੋਸਤੋ ਇਹ PDF ਵੇਖ ਸਕਦੇ ਹੋ ਜਿਵੇਂ ਮੈਂ ਉੱਥੇ ਕਲਿੱਕ ਕਰਤਾ ਸੇਵ PDF, ਹੁਣ ਇਹ ਸੇਵ ਹੋ ਰਹੀ ਹੈ। ਸੇਵ ਹੋਣ ਤੋਂ ਬਾਅਦ ਵੀ ਤੁਸੀਂ ਵੇਖ ਸਕਦੇ ਹੋ ਵੀ ਇੱਕ ਸ਼ੇਅਰ ਦਾ ਬਟਨ ਤੁਹਾਨੂੰ ਵਿਖ ਰਿਹਾ ਹੋਏਗਾ ਜਿਵੇਂ ਕਿ ਇਹ ਲੋਡਿੰਗ ਹੋ ਰਹੀ ਆ ਤੇ ਇੱਕ ਸ਼ੇਅਰ ਦਾ ਬਟਨ ਜਿਹੜਾ ਤੁਹਾਨੂੰ ਵਿਖ ਰਿਹਾ ਵੀ ਸ਼ੇਅਰ ਤੇ ਤੁਸੀਂ ਕਲਿੱਕ ਕਰਨਾ ਹੈ। ਸ਼ੇਅਰ ਤੇ ਕਲਿੱਕ ਕਰਨ ਤੋਂ ਬਾਅਦ ਵੀ ਸ਼ੇਅਰ ਐਜ਼ ਅ ਕਾਪੀ, ਵੀ ਸ਼ੇਅਰ ਐਜ਼ ਅ ਕਾਪੀ ਤੇ ਪੱਕਾ ਧਿਆਨ ਰੱਖਿਓ ਵੀ ਸ਼ੇਅਰ ਐਜ਼ ਅ ਕਾਪੀ ਹੀ ਕਰਿਓ ਵੀ ਅਦਰਵਾਈਜ਼ ਨਹੀਂ ਤਾਂ ਤੁਹਾਨੂੰ ਪ੍ਰੋਬਲਮ ਵੀ ਹੋ ਸਕਦੀ ਆ। ਵੀ ਇੱਥੇ ਤੁਸੀਂ ਹੁਣ ਜਾਣਾ ਹੈ Gmail ਤੇ, ਵੀ ਜਦੋਂ ਤੁਸੀਂ Gmail ਤੇ ਕਲਿੱਕ ਕੀਤਾ ਵੀ ਉੱਥੇ ਕੀ ਹੋ ਜਾਊਗਾ ਜੀ, ਇੱਥੇ ਤੁਸੀਂ ਟੂ ਲਿਖਿਆ ਨਾ ਜੀ ਜਿੱਥੇ ਵੀ ਉਹ ਜਿਹੜੀ ਤੁਹਾਨੂੰ ਈਮੇਲ ID ਦੇਣਗੇ ਵੀ ਤੁਸੀਂ ਉਹ ਇੱਥੇ ਫਿਲ ਕਰ ਦਿਓ। ਜਿਵੇਂ ਕਿ ਮੈਂ ਇੱਥੇ ਇੱਕ ਰੈਂਡਮਲੀ ਕੋਈ ਵੀ sweetmemories@gmail.com ਵੀ ਇਹ ਮੈਂ ਕੋਈ ਵੀ ਇੱਕ ਈਮੇਲ ID ਭਰ ਦਿੱਤੀ ਹੈ ਤੇ ਮੈਂ ਉੱਥੇ ਭੇਜੂੰਗਾ। ਸੋ ਦੋਸਤੋ ਇਹ ਫਾਈਲ ਸੈਂਡ ਹੋਈ ਜਾਂ ਨਹੀਂ ਹੋਈ ਇਹ ਵੀ ਤੁਹਾਨੂੰ ਮੈਂ ਦੱਸਦਾ। ਜਿਵੇਂ ਕਿ ਤੁਸੀਂ ਹੁਣ ਫੇਰ ਕਿੱਥੇ ਜਾਣਾ ਜੀ, ਹੁਣ ਤੁਸੀਂ ਫੇਰ ਦੁਬਾਰਾ Gmail ਤੇ ਜਾਣਾ। ਜਿਵੇਂ ਕਿ ਇਹ ਹਜੇ ਫਾਈਲ ਸੈਂਡ ਹੋ ਰਹੀ ਸੀਗੀ, ਜੇ ਤੁਸੀਂ Gmail ਤੇ ਜਾਓਗੇ ਸੋ ਇੱਥੇ ਤੁਸੀਂ ਵੇਖ ਸਕਦੇ ਹੋ ਵੀ ਜਦੋਂ ਤੁਸੀਂ Gmail ਤੇ ਗਏ ਵੀ ਇੱਥੇ ਕੀ ਕਰਨਾ ਹੈ ਤੁਸੀਂ ਵੀ ਇੱਥੇ ਨਾ ਇੱਕ ਸੈਂਟ ਫੋਲਡਰ ਹੋਏਗਾ ਤੇ ਇੱਕ ਆਊਟਬਾਕਸ ਫੋਲਡਰ ਹੋਏਗਾ। ਮੰਨ ਕੇ ਚਲੋ ਜੇ ਤਾਂ ਉਹ ਫਾਈਲ ਨਹੀਂ ਸੈਂਡ ਹੋਈ ਫਿਰ ਤਾਂ ਤੁਹਾਨੂੰ ਆਊਟਬਾਕਸ ਦੇ ਵਿੱਚ ਸ਼ੋ ਕਰ ਰਹੀ ਹੋਏਗੀ ਕਿ ਹਾਂ ਵੀ ਇਹ ਜਿਹੜੀ ਫਾਈਲ ਸੀਗੀ ਇਹ ਹਜੇ ਸੈਂਡ ਹੋ ਰਹੀ ਹੈ ਵੀ ਅਪਲੋਡ ਹੋ ਰਹੀ ਹੈ, ਕਿਉਂਕਿ ਜਿਹੜੀ ਤੁਹਾਡੀ ਫਾਈਲ ਹੋਗੀ ਇਹ ਵੀ ਤਾਂ 3-4 MB ਦੀ ਹੋ ਸਕਦੀ ਹੈ ਨਾ। ਸੋ ਤੁਹਾਡੇ ਡਾਟਾ ਕਨੈਕਸ਼ਨ ਤੇ ਵੀ ਇਹ ਡਿਪੈਂਡ ਕਰਦਾ। ਜਿਵੇਂ ਕਿ ਇਹ ਜਿਹੜੀ ਆਪਣੀ ਫਾਈਲ ਸੀਗੀ ਇਹ ਮੇਲ ਦੇ ਵਿੱਚ ਜੇ ਆਪਾਂ ਵੇਖੀਏ ਤੇ ਸੈਂਟ ਦੇ ਵਿੱਚ ਸੀਗੀ, ਕਹਿਣ ਦਾ ਭਾਵ ਵੀ ਜਿਹੜੀ ਫਾਈਲ ਸੀਗੀ ਇਹ ਸੈਂਡ ਹੋ ਚੁੱਕੀ ਹੈ। ਸੋ ਇਸ ਹਿਸਾਬ ਨਾਲ ਵੀ ਤੁਸੀਂ ਮੇਰੀਆਂ ਸਾਰੀਆਂ ਹੀ ਗੱਲਾਂ ਨੂੰ ਸਮਝ ਗਏ ਹੋਣੇ। ਤੇ ਇੱਥੇ ਜੇ ਮੈਂ ਆਊਟਬਾਕਸ ਦੀ ਗੱਲ ਕਰਾਂ ਇੱਥੇ ਕੋਈ ਵੀ ਫਾਈਲ ਨਹੀਂ ਵਿਖ ਰਹੀ। ਸੋ ਕਹਿਣ ਦਾ ਮਤਲਬ ਇਹੀ ਹੈ ਵੀ ਜਿਹੜੀ ਫਾਈਲ ਸੀਗੀ ਇਹ ਸੈਂਡ ਹੋ ਚੁੱਕੀ ਹੈ। ਸੋ ਆਪਾਂ PDF ਬਣਾਉਣੀ ਕਿਵੇਂ ਹੈ ਤੇ ਫਾਈਲ ਸੈਂਡ ਹੋ ਗਈ ਜਾਂ ਨਹੀਂ ਹੋਈ ਵੀ ਇਹਨਾਂ ਸਾਰੀਆਂ ਹੀ ਗੱਲਾਂ ਨੂੰ ਤੁਸੀਂ
ਸਮਝ ਗਏ ਹੋਣੇ ਆ। ਹੁਣ ਆਪਾਂ ਦੁਬਾਰਾ ਤੋਂ ਚੱਲਦੇ ਹਾਂ ਜੀ ਆਪਣੇ ਵੈਬ ਤੇ, ਵੀ ਉੱਥੇ ਮੈਂ ਤੁਹਾਨੂੰ ਕੁਝ ਗੱਲਾਂ ਦੱਸਦਾ। ਸੋ ਦੋਸਤੋ PDF ਫਾਈਲ ਬਣਾ ਕੇ ਭੇਜਣੀ ਕਿਵੇਂ ਆ ਵੀ ਆਪਾਂ ਸਾਰੀਆਂ ਹੀ ਗੱਲਾਂ ਨੂੰ ਡਿਸਕਸ ਕਰ ਲਿਆ ਹੈ ਤੇ ਆਪਣਾ ਸਿਰਫ ਇੱਕ ਕੁਐਸਚਨ ਰਹਿ ਗਿਆ ਵੀ ਆਪਾਂ ਨੂੰ ਟਾਈਮ ਕਿੰਨਾ ਦਿੱਤਾ ਜਾਏਗਾ। ਵੀ ਇਹ ਡਿਪੈਂਡ ਕਰਦਾ ਵੀ ਤੁਹਾਡਾ ਕੁਐਸਚਨ ਪੇਪਰ ਹੈ ਵੀ ਉਹ 35 ਨੰਬਰਾਂ ਦਾ ਹੈ ਜਾਂ ਫਿਰ 17 ਨੰਬਰਾਂ ਦਾ ਹੈ। ਵੈਸੇ ਤਾਂ ਤੁਸੀਂ ਮੰਨ ਕੇ ਚੱਲੋ ਵੀ ਦੋਵਾਂ ਪੇਪਰਾਂ ਨੂੰ ਸੇਮ ਟਾਈਮ ਹੀ ਦਿੱਤਾ ਜਾਏਗਾ, ਜਿਵੇਂ ਕਿ 35 ਨੰਬਰ ਵਾਲੇ ਪੇਪਰ ਨੂੰ ਵੀ ਥੋੜਾ ਜਿਹਾ ਘੱਟ ਟਾਈਮ ਦਿੱਤਾ ਜਾਏਗਾ, ਬਟ ਜਿਹੜਾ ਤੁਹਾਡਾ 70 ਨੰਬਰ ਵਾਲਾ ਜਿਹੜਾ ਪੇਪਰ ਹੈ ਵੀ ਇੱਥੇ ਤੁਹਾਨੂੰ ਟੋਟਲ 4 ਘੰਟੇ ਦਿੱਤੇ ਜਾਣਗੇ, ਜਿਵੇਂ ਕਿ ਤੁਹਾਨੂੰ 1.5 ਘੰਟੇ ਤਾਂ ਦਿੱਤੇ ਜਾਣਗੇ ਵੀ ਤੁਸੀਂ ਕੁਐਸਚਨ ਪੇਪਰ ਨੂੰ ਡਾਊਨਲੋਡ ਕਰੋ। ਜਿਵੇਂ ਕਿ ਜਿਹੜੇ ਪ੍ਰਾਈਵੇਟ ਵਿਦਿਆਰਥੀ ਹੋਣਗੇ ਵੀ ਉਹ ਕੀ ਕਰ ਸਕਦੇ ਆ ਵੀ ਜਿਹੜੇ ਐਡਮਿਟ ਕਾਰਡ ਹੋਣਗੇ ਵੀ ਉਹਨਾਂ ਤੇ ਇੱਕ ਲਿੰਕ ਦਿੱਤਾ ਹੋਏਗਾ, ਜਾਂ ਫਿਰ ਤਾਂ ਕਹਿ ਸਕਦੇ ਆ ਵੀ ਇਹਨਾਂ ਦੀ ਜਿਹੜੀ ਵੈਬਸਾਈਟ ਹੈ ਵੀ ਜਿਹੜੀ ਮੈਂ ਹੁਣ ਓਪਨ ਕੀਤੀ ਹੋਈ ਹੈ ਵੀ pupexamination.ac.in ਤੇ ਵੀ ਇੱਥੇ ਤੁਹਾਨੂੰ ਜਿਹੜੇ ਕੁਐਸਚਨ ਪੇਪਰ ਹੋਣਗੇ ਤੁਸੀਂ ਆਪ ਹੀ ਸਰਚ ਕਰ ਸਕਦੇ ਹੋ ਵੀ ਤੁਹਾਨੂੰ ਇਹ ਜਿਹੜੇ ਕੁਐਸਚਨ ਪੇਪਰ ਹੋਣਗੇ ਇੱਥੇ ਵੀ ਮਿਲ ਜਾਣਗੇ। ਤੇ ਬਾਕੀ ਜਿਹੜਾ ਕਾਲਜ ਪ੍ਰਸ਼ਾਸਨ ਹੈ, ਜਿਹੜੇ ਵੀ ਰੈਗੂਲਰ ਵਿਦਿਆਰਥੀ ਨੇ ਵੀ ਉਹਨਾਂ ਦਾ ਜਿਹੜਾ ਕਾਲਜ ਪ੍ਰਸ਼ਾਸਨ ਹੈ ਵੀ ਉਹ WhatsApp ਗਰੁੱਪ ਬਣਾ ਕੇ ਉਹ ਜਿਵੇਂ ਵੀ ਕਰਨ ਵੀ ਉਹ ਤੁਹਾਨੂੰ ਕੁਐਸਚਨ ਪੇਪਰ ਹੋਏਗਾ ਵੀ ਉਹ ਭੇਜ ਦੇਣਗੇ। ਤੇ ਜਿਹੜਾ ਟਾਈਮ ਹੋਏਗਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਵੀ ਕੁਐਸਚਨ ਪੇਪਰ ਡਾਊਨਲੋਡ ਕਰਨ ਦਾ ਸਮਾਂ ਵੀ PDF ਬਣਾਉਣ ਦਾ ਸਮਾਂ ਤੁਹਾਨੂੰ 1.5 ਘੰਟੇ ਦਿੱਤਾ ਹੈ, ਤੇ ਜਿਹੜਾ ਲਿਖਣ ਦਾ ਸਮਾਂ ਹੈ ਵੀ ਉਹ ਤੁਹਾਨੂੰ ਟੋਟਲ ਵੀ 2.5 ਆਵਰ ਵੀ ਉਹ ਦਿੱਤੇ ਜਾਣਗੇ। ਤੇ ਬਾਕੀ ਮੰਨ ਕੇ ਚੱਲੋ ਜੇ ਤਾਂ ਕੋਈ ਪੇਪਰ ਹੈ 35 ਨੰਬਰ ਵਾਲਾ, ਫਿਰ ਤੁਸੀਂ ਮੰਨ ਕੇ ਚੱਲੋ ਵੀ 3 ਘੰਟੇ ਜਾਂ ਫਿਰ 3.5 ਘੰਟੇ ਉਸ ਹਿਸਾਬ ਨਾਲ ਵੀ ਤੁਸੀਂ ਉਸ ਹਿਸਾਬ ਨਾਲ ਐਡਜਸਟ ਕਰ ਸਕਦੇ ਆ। ਸੋ ਅੱਜ ਦੇ ਲਈ ਇੰਨਾ ਹੀ, ਫਿਰ ਤੋਂ ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਜੇਕਰ ਵੀਡੀਓ ਪਸੰਦ ਆਈ ਹੋਵੇ, ਹੈਲਪਫੁਲ ਲੱਗੀ ਹੋਵੇ ਤਾਂ ਤੁਸੀਂ ਇਹਨੂੰ ਲਾਈਕ ਕਰ ਸਕਦੇ ਹੋ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਤੋਂ ਕਰ ਲਿਓ, ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਵੀ ਉਹ ਅਸੀਂ ਬਣਾਉਂਦੇ ਰਹਿੰਦੇ ਆ। ਸੋ ਅੱਜ ਦੇ ਲਈ ਇੰਨਾ ਹੀ, ਥੈਂਕ ਯੂ ਸੋ ਮਚ ਫॉर ਵਾਚਿੰਗ, ਗॉड ब्लेस यू ऑल।